ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨ ਪੁਲਿਸ ਅੰਮ੍ਰਿਤਸਰ ਕਹਿਣ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਅਤੇ ਮੁਕੰਮਲ ਖਾਸ ਹਸਪਤਾਲ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਅਤੇ ਹੁੱਕਾ ਬਾਰ 'ਤੇ ਵੇਟ ਕੀਤਾ ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਅਤੇ ਹੁੱਕਾ ਔਰ ਸਮਾਨ ਜਿਹੜਾ ਕੰਮ ਕੀਤਾ। ਕਿੰਨੇ ਹੁੱਕੇ ਫੜੇ ਗਏ ਜੀ? ਇਹਦੇ ਵਿੱਚ 3 ਹੁੱਕੇ ਫੜੇ ਗਏ ਸੀ ਅਤੇ ਕੁਛ ਸਮਾਨ ਆ ਉਹਦੇ 'ਚ ਤੰਬਾਕੂ ਅਤੇ ਫਲੈਗ। ਸਰ ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ? ਕੰਮ ਇੱਥੇ ਇਹਨਾਂ ਨਵਾਂ ਚਾਲੂ ਕੀਤਾ ਸੀ ਇਹਨਾਂ ਨੇ। ਕੀ ਕਾਰਵਾਈ ਕੀਤੀ ਗਈ ਦਰ ਉਹਨਾਂ? ਇਹ 'ਤੇ 75 ਨੰਬਰ ਮੁਕੱਦਮਾ ਜਿਹੜਾ ਸੀ ਉਹ ਕੀਤਾ ਗਿਆ ਸਿਵਲ ਲਾਇਨ ਥਾਣੇ ਦੇ ਵਿੱਚ ਦਰਜ ਹੇਠ ਕੀਤਾ ਗਿਆ। ਠੀਕ ਹੈ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨ ਪੁਲਿਸ ਅੰਮ੍ਰਿਤਸਰ ਕਹਿਣ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਅਤੇ ਮੁਕੰਮਲ ਖਾਸ ਹਸਪਤਾਲ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਅਤੇ ਹੁੱਕਾ ਬਾਰ 'ਤੇ ਵੇਟ ਕੀਤਾ ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਅਤੇ ਹੁੱਕਾ ਔਰ ਸਮਾਨ ਜਿਹੜਾ ਕੰਮ ਕੀਤਾ। ਕਿੰਨੇ ਹੁੱਕੇ ਫੜੇ ਗਏ ਜੀ? ਇਹਦੇ ਵਿੱਚ 3 ਹੁੱਕੇ ਫੜੇ ਗਏ ਸੀ ਅਤੇ ਕੁਛ ਸਮਾਨ ਆ ਉਹਦੇ 'ਚ ਤੰਬਾਕੂ ਅਤੇ ਫਲੈਗ। ਸਰ ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ? ਕੰਮ ਇੱਥੇ ਇਹਨਾਂ ਨਵਾਂ ਚਾਲੂ ਕੀਤਾ ਸੀ ਇਹਨਾਂ ਨੇ। ਕੀ ਕਾਰਵਾਈ ਕੀਤੀ ਗਈ ਦਰ ਉਹਨਾਂ? ਇਹ 'ਤੇ 75 ਨੰਬਰ ਮੁਕੱਦਮਾ ਜਿਹੜਾ ਸੀ ਉਹ ਕੀਤਾ ਗਿਆ ਸਿਵਲ ਲਾਇਨ ਥਾਣੇ ਦੇ ਵਿੱਚ ਦਰਜ ਹੇਠ ਕੀਤਾ ਗਿਆ। ਠੀਕ ਹੈ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨ ਪੁਲਿਸ ਅੰਮ੍ਰਿਤਸਰ ਕਹਿਣ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਅਤੇ ਮੁਕੰਮਲ ਖਾਸ ਹਸਪਤਾਲ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਅਤੇ ਹੁੱਕਾ ਬਾਰ 'ਤੇ ਵੇਟ ਕੀਤਾ ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਅਤੇ ਹੁੱਕਾ ਔਰ ਸਮਾਨ ਜਿਹੜਾ ਕੰਮ ਕੀਤਾ। ਕਿੰਨੇ ਹੁੱਕੇ ਫੜੇ ਗਏ ਜੀ? ਇਹਦੇ ਵਿੱਚ 3 ਹੁੱਕੇ ਫੜੇ ਗਏ ਸੀ ਅਤੇ ਕੁਛ ਸਮਾਨ ਆ ਉਹਦੇ 'ਚ ਤੰਬਾਕੂ ਅਤੇ ਫਲੈਗ। ਸਰ ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ? ਕੰਮ ਇੱਥੇ ਇਹਨਾਂ ਨਵਾਂ ਚਾਲੂ ਕੀਤਾ ਸੀ ਇਹਨਾਂ ਨੇ। ਕੀ ਕਾਰਵਾਈ ਕੀਤੀ ਗਈ ਦਰ ਉਹਨਾਂ? ਇਹ 'ਤੇ 75 ਨੰਬਰ ਮੁਕੱਦਮਾ ਜਿਹੜਾ ਸੀ ਉਹ ਕੀਤਾ ਗਿਆ ਸਿਵਲ ਲਾਇਨ ਥਾਣੇ ਦੇ ਵਿੱਚ ਦਰਜ ਹੇਠ ਕੀਤਾ ਗਿਆ। ਠੀਕ ਹੈ। ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨ ਪੁਲਿਸ ਅੰਮ੍ਰਿਤਸਰ ਕਹਿਣ ਮੁਤਾਬਕ ਅਸੀਂ ਨਾਵਲਟੀ ਚੌਂਕ ਸਮੇਤ ਸਟਾਫ ਮੌਜੂਦ ਸੀ ਅਤੇ ਮੁਕੰਮਲ ਖਾਸ ਹਸਪਤਾਲ ਦਿੱਤੀ ਕਿ ਮਤਲਬ ਲਾਂਸ ਰੋਡ ਦੇ ਉੱਪਰ ਹੁੱਕਾ ਬਾਰ ਚੱਲ ਰਿਹਾ ਵਾ ਜੋ ਅਸੀਂ ਮੌਕੇ ਦੇ ਉੱਪਰ ਜਾ ਕੇ ਅਤੇ ਹੁੱਕਾ ਬਾਰ 'ਤੇ ਵੇਟ ਕੀਤਾ ਜਿੱਥੇ ਆਪਾਂ ਅਮਨਦੀਪ ਸਿੰਘ ਚਰਸੀਆ ਨੂੰ ਸਮੇਤ ਅਤੇ ਹੁੱਕਾ ਔਰ ਸਮਾਨ ਜਿਹੜਾ ਕੰਮ ਕੀਤਾ। ਕਿੰਨੇ ਹੁੱਕੇ ਫੜੇ ਗਏ ਜੀ? ਇਹਦੇ ਵਿੱਚ 3 ਹੁੱਕੇ ਫੜੇ ਗਏ ਸੀ ਅਤੇ ਕੁਛ ਸਮਾਨ ਆ ਉਹਦੇ 'ਚ ਤੰਬਾਕੂ ਅਤੇ ਫਲੈਗ। ਸਰ ਕਦੋਂ ਦਾ ਕੰਮ ਚੱਲਦਾ ਪਿਆ ਸੀ ਇੱਥੇ? ਕੰਮ ਇੱਥੇ ਇਹਨਾਂ ਨਵਾਂ ਚਾਲੂ ਕੀਤਾ ਸੀ ਇਹਨਾਂ ਨੇ। ਕੀ ਕਾਰਵਾਈ ਕੀਤੀ ਗਈ ਦਰ ਉਹਨਾਂ? ਇਹ 'ਤੇ 75 ਨੰਬਰ ਮੁਕੱਦਮਾ ਜਿਹੜਾ ਸੀ ਉਹ ਕੀਤਾ ਗਿਆ ਸਿਵਲ ਲਾਇਨ ਥਾਣੇ ਦੇ ਵਿੱਚ ਦਰਜ ਹੇਠ ਕੀਤਾ ਗਿਆ। ਠੀਕ ਹੈ ਜੀ।